camp. This thing's actually making me laugh. What's it? It's temp for my zip card, yeah? Thank you. $150 to Secondary.
ਮਾਰਕੀਟ ਵਿੱਚ ਘੁੰਮ ਜਾਏਗਾ ਸ਼ਾਮ ਦੇ ਸਕਿੱਲ ਤੇ ਕਰਤਾ ਸਾਰੇ ਪਾਸੇ ਹੋਏ Walk 50 to Becky Tree. वाले सबसे ज़्यादा लाले से पूरा नहीं हमारा तो तेरे को मार से दिया था मैं क्या नहीं बोलता कि आप ऐसा मारो कुछ नहीं बोलता और जो मेन हो रही ज़्यादा ਕੰਪਨੀ ਦਾ ਖੈਰ ਵੈਸੇ ਨਹੀਂ ਕਹਿੰਦਾ ਬਿਜਲੀ ਬੜੀ ਵੱਡੀ ਹੁੰਦੀ ਉੱਤੇ ਥੱਲੇ ਆਉਣ ਤੋਂ ਉਹਨੇ ਮਿੰਟ ਨਹੀਂ ਜਾਂਦੀ ਅਰੇ ਮੈਂ ਕਿਹੜਾ ਕਹਿੰਦਾ ਨਹੀਂ ਪਰ ਕਿ ਹਾਲੇ ਤਾਂ ਦੰਦਾ ਵੀ ਫਾਇਦਾ ਨਾ ਮੈਂ ਫਿਰ ਉਸ ਤੋਂ ਬਾਅਦ ਬੋਲਣ ਵਾਸਤੇ ਉਹ ਰੁਕਦਾ ਨਹੀਂ ਵਿੱਚ ਸਾਈਕਲ ਦਿੰਦੇ ਜੇ ਉਹਨੂੰ ਵੀ ਪਤਾ ਹੁੰਦਾ ਨਾ ਸਾਈਕਲ ਦਾ ਵਾਲਾ ਬੋਲੇਗਾ ਇਸ ਸਪੀਡ ਕਾਕਾ ਜੀ ਰਾਤ ਨੂੰ ਰੈਡੀ ਕਰਦੇ ਆ ਪ੍ਰੋਪਰ ਇਹ ਵੀ ਗੱਲ ਪਹਿਲੇ ਰੈਡੀ ਹੁੰਦੀ ਹੈ ਅਸੀਂ ਤਾਂ ਹੀ ਤਾਂ ਕੋਈ ਗੱਲ ਨੂੰ ਰਿਪੀਟ ਕਰਦਾ ਰਹਿੰਦਾ ਜਿੰਨੇ ਚੱਲਦੇ ਦਿਮਾਗ ਵਿੱਚ ਜਿਹੜੀ ਗੱਲ ਨਾ ਆਵੇ ਨਾ ਉਹਨੂੰ ਪਹਿਲਾਂ ਰਿਪੀਟ ਕਰਦਾ ਹੈ ਨੁਕਸਾਨ ਮਤ ਕਰੋ ਨਾ ਨੁਕਸਾਨ ਮਤ ਹੀ ਕਰੋ ਨਾ ਫਿਰ ਉਹਦੇ ਦਿਮਾਗ ਵਿੱਚ ਉਹਨਾਂ ਦੀ ਜਿੰਨੀ ਵੀ ਗੱਲ ਆਈ ਤੇ ये मैंने ऐसे कहा था फिर भी तो मेरी नहीं माना ना ये आरा तुमने नहीं रखा ना तुमने कितनी बार कहा ऐसे नहीं होता नुकसान मत करो ना
Walnut Tree Road. Winifred Road. Oh, jokes. I know someone else fucking drum it. I'll fucking go there and get it. Shit, कोर्ट में एक देखता सकता होता कोई बच्चा 12 साल का बड़ा हल्का होता है कोई बच्चा भारी होता है क्योंकि कोर्ट का होता ना वैसे पैंट शर्ट तो आदमी ऊपर नीचे ब्लेजर होता है ना कोट होता है वो तो इतना भी बड़ा ये होता है
We know really That's right. You're welcome. What are you from?